ਅਸਲਾਮੁਅਲੈਕਮ, ਕੀ ਹਾਲ ਹੈ? ਠੀਕ ਠਾਕ ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਤੁਸੀਂ ਵੇਖ ਰਹੇ ਹੋ ਸਮਾਈਲ ਵਲੌਗ ਅਤੇ ਮੈਂ ਤੁਹਾਡੇ ਨਾਲ ਮੁਖਾਤਬ ਹਾਂ, ਮੁਹੰਮਦ ਨਈਮ ਚੌਹਾਨ। ਠੀਕ ਹੈ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ। ਵੀਡੀਓ ਪੂਰੀ ਵੇਖਣੀ, ਵੀਡੀਓ ਸਕਿੱਪ ਨਹੀਂ ਕਰਨੀ। ਵੀਡੀਓ ਪੂਰੀ ਵੇਖ ਕੇ ਤਾਂ ਹੀ ਚੱਜ ਸੁਣਦੀ, ਤਾਂ ਹੀ ਸਮਝ ਲੱਗਦੀ ਬੰਦੇ ਨੂੰ। ਠੀਕ ਹੈ ਨਾ, ਮੈਂ ਹਰ ਵੀਡੀਓ 'ਚ ਜ਼ਿਕਰ ਕਰਦਾ ਹੁੰਦਾ ਵੀ ਅਗਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ, ਸਾਡੇ ਚੈਨਲ ਨੂੰ ਪ੍ਰਮੋਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਬੈੱਲ ਆਈਕਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਵੀ ਨਵੀਂ ਨਵੀਂ ਵੀਡੀਓ ਮਿਲ ਸਕੇ। ਮਾਸ਼ਾਅੱਲਾ, ਅੱਜ ਤੁਸੀਂ ਵੇਖਿਆ ਹੋਣਾ ਮੈਂ ਬੜੇ ਦਿਨਾਂ ਬਾਅਦ ਅੱਜ ਟਿਕਟੋਕ 'ਤੇ ਵੀਡੀਓ ਲਾਈ ਹੈ ਅਤੇ ਯੂਟਿਊਬ 'ਤੇ ਅੱਜ ਬੜੇ ਦਿਨਾਂ ਬਾਅਦ ਲਾ ਰਿਹਾ। ਇੱਕ ਤਾਂ ਤਬੀਅਤ ਠੀਕ ਨਹੀਂ ਸੀ, ਬਾਕੀ ਨਾਲੇ ਜਦੋਂ ਸਾਨੂੰ ਕੰਮ ਦੇ ਬਾਰੇ 'ਚ ਪਤਾ ਚੱਲਣਾ ਉਦੋਂ ਹੀ ਅਸੀਂ ਵੀਡੀਓ ਲਾਉਣੀ ਹੈ। ਠੀਕ ਹੈ, ਕਈ ਬੰਦੇ ਕਮੈਂਟ 'ਚ ਕਹਿ ਰਹੇ ਨੇ ਯਾਰ ਕੰਮ ਦਾ ਦੱਸ, ਕੰਮ ਦਾ ਦੱਸ। ਕਈਆਂ ਬੰਦਿਆਂ ਨੇ ਮੈਸੇਜ ਵੀ ਕੀਤਾ, ਮੈਂ ਐਵੇਂ ਝੂਠ ਬੋਲਾਂ ਯਾਰ ਵੀ ਮੈਸੇਜ ਨਹੀਂ ਕੀਤੇ। ਮੈਸੇਜ ਬਹੁਤ ਕੀਤੇ ਵਟਸਐਪ 'ਤੇ, ਲੇਕਿਨ ਮੈਂ ਸਾਰਿਆਂ ਨੂੰ ਰਿਪਲਾਈ ਨਹੀਂ ਦੇ ਸਕਦਾ ਔਰ ਨਾ ਹੀ ਮੇਰੇ ਕੋਲ ਦਿੱਤਾ ਜਾਣਾ। 40-45 ਹਜ਼ਾਰ ਮੈਸੇਜ ਹੈ, ਹਰ ਬੰਦੇ ਨੂੰ ਮੈਂ ਰਿਪਲਾਈ ਨਹੀਂ ਦੇ ਸਕਦਾ। ਮਾਜ਼ਰਤ ਪਹਿਲੀ ਗੱਲ ਤਾਂ, ਮਾਜ਼ਰਤ ਬਾਈ ਜਾਨ। ਸਮਾਈਲ ਵਲੌਗ ਜਿਹੜੀ ਫੈਮਿਲੀ ਮੈਨੂੰ ਵੇਖਦੀ ਹੈ, ਸਾਰੇ ਭਰਾ ਵੇਖਦੇ ਨੇ, ਠੀਕ ਹੈ ਨਾ, ਅਤੇ ਮੈਂ ਮਾਜ਼ਰਤ ਕਰਦਾ ਮੇਰਾ ਬਾਈ, ਠੀਕ ਹੈ ਨਾ, ਵੀ ਮੇਰੇ ਕੋਲ ਜਵਾਬ ਨਹੀਂ ਦਿੱਤਾ ਜਾਂਦਾ। ਹੁਣ ਗੱਲ ਇਹ ਆ ਵੀ ਹੁਣ ਸਾਨੂੰ ਅੱਜ ਮੈਨੂੰ ਕਾਲ ਆਈ ਹੈ, ਸਾਨੂੰ 4 ਜਾਂ 5 ਬੰਦੇ ਚਾਹੀਦੇ ਨੇ। ਹਿਲਟੀ ਦਾ ਕੰਮ ਹੈ, ਹੈਲਪਰ ਦਾ ਕੰਮ ਹੈ, 4-5 ਬੰਦੇ ਚਾਹੀਦੇ। ਹੁਣ 5,000 ਬੰਦਾ ਮੈਸੇਜ ਕਰ ਦੇਵੇ ਤਾਂ ਮੈਂ ਤਾਂ ਨਹੀਂ ਨਾ ਲਵਾ ਸਕਦਾ ਯਾਰ, ਠੀਕ ਹੈ ਨਾ। 4-5 ਬੰਦੇ ਚਾਹੀਦੇ, ਹਿਲਟੀ ਦਾ ਕੰਮ ਹੈ, 1-2 ਮਹੀਨਿਆਂ ਦਾ ਕੰਮ ਹੈ। ਠੀਕ ਹੈ, ਪੈਸਿਆਂ ਦੀ ਵੀ ਕੋਈ ਟੈਨਸ਼ਨ ਨਹੀਂ ਆ, ਪੈਸੇ ਨਾ ਮਿਲਣ ਨਈਮ ਦੀ ਜ਼ਿੰਮੇਵਾਰੀ ਹੈ, ਠੀਕ ਹੈ ਨਾ। ਲੇਕਿਨ ਇਹ 1-2 ਬੰਦਿਆਂ ਵਿੱਚੋਂ ਗਲਤ ਕੀਤਾ, ਇੱਕ ਦਿਨ ਆਏ ਆ ਕੰਮ 'ਤੇ ਜੀ ਸਾਡਾ, ਦੂਜੇ ਦਿਨ ਇੱਕ ਦਿਹਾੜੀ ਲਾ ਕੇ ਤਾਂ ਚਲੇ ਗਏ ਆ, ਅਤੇ ਬਾਅਦ 'ਚ ਫੋਨ ਵੀ ਨਹੀਂ ਚੱਕਿਆ ਅਤੇ ਹੁਣ ਮੈਸੇਜ ਕਰਦੇ ਨੇ ਯਾਰ ਕੰਮ। ਯਾਰ ਇੱਦਾਂ ਨਹੀਂ ਹੁੰਦਾ ਕੰਮ, ਜਿਹੜੇ ਬੰਦੇ ਨਾਲ ਬੰਦਾ ਲੱਗਦਾ ਨਾ ਕੰਮ 'ਤੇ, ਉਹ ਬੰਦਾ ਪੱਕਾ ਹੋ ਜਾਂਦਾ। 1-2 ਮਹੀਨੇ ਕੰਮ ਕਰਨਾ ਚਾਹੀਦਾ, ਚਲੋ ਬੰਦੇ ਨੂੰ ਦੱਸਣਾ ਚਾਹੀਦਾ ਜੀ ਮੈਂ ਕੰਮ ਨਹੀਂ ਕਰ ਸਕਦਾ, ਜੀ ਮੈਂ 1 ਦਿਨ ਕਰ ਲਿਆ, ਦੂਜੇ ਦਿਨ ਮੈਂ ਨਹੀਂ ਆ ਸਕਦਾ, ਵਰ ਜਵਾਬ ਤਾਂ ਦੇਣਾ। ਕਈ ਬੰਦਿਆਂ ਨੇ ਇੱਦਾਂ ਵੀ ਕੀਤੀ ਹੈ, ਠੀਕ ਹੈ। ਬਾਕੀ ਅਲਹਮਦੁਲਿਲਾ ਬੰਦੇ ਹੁਣ ਵੀ ਲਵਾਏ ਹੋਏ ਕੰਮ 'ਤੇ ਜਾ ਰਹੇ ਨੇ, ਕੰਮ ਲੱਗੇ ਵੀ ਹੋਏ ਆ, ਕਰਦੇ ਵੀ ਪਏ ਆ, ਠੀਕ ਹੈ। ਗੱਲ ਕਰਨ ਦਾ ਮਕਸਦ ਇਹ ਵੀ ਅਗਰ ਮੈਂ ਤੁਹਾਡੇ ਵਾਸਤੇ ਕੋਈ ਯਾਨੀ ਕੰਮ ਵਗੈਰਾ ਲੈ ਕੇ ਉਹਨਾਂ 'ਤੇ, ਤੁਹਾਨੂੰ ਵੀ ਚਾਹੀਦਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਅੱਛਾ ਜਿਹਾ ਕਮੈਂਟ ਕਰਨਾ। ਹੁਣ ਸਾਨੂੰ 5 ਬੰਦੇ ਚਾਹੀਦੇ ਨੇ। ਹੁਣ ਹਰ ਬੰਦੇ ਨੇ ਕਹਿਣਾ ਜੀ ਤੇਰਾ ਵਟਸਐਪ ਦਾ ਨੰਬਰ ਕੀ, ਵਟਸਐਪ ਦਾ ਨੰਬਰ ਸਿਰਫ 5 ਬੰਦੇ ਕਮੈਂਟ ਕਰੋ, ਉਹਦੇ ਵਿੱਚ ਆਪਣਾ ਨੰਬਰ ਮੈਨਸ਼ਨ ਕਰ ਦਿਓ। ਜਿਹੜਾ ਯੂਟਿਊਬ 'ਤੇ ਕਮੈਂਟ ਕਰੇਗਾ ਉਹਦਾ, ਉਹ ਆਪਣਾ ਨੰਬਰ ਉਹਦੇ 'ਚ ਮੈਨਸ਼ਨ ਕਰ ਦੇਵੇ ਕਮੈਂਟ ਦੇ ਵਿੱਚ, ਮੈਂ ਖੁਦ ਉਹਦੇ ਨਾਲ ਰਾਬਤਾ ਕਰ ਲਵਾਂਗਾ, ਕਾਲ ਕਰਕੇ 5 ਬੰਦੇ ਮੈਂ ਆਪੇ ਉਹਦੇ 'ਚੋਂ ਲੱਭ ਲਵਾਂਗਾ, ਠੀਕ ਹੈ, ਜਿਹਦਾ ਨਸੀਬ ਹੋਇਆ। ਬਾਕੀ ਦੂਜਿਆਂ ਵਾਸਤੇ ਫਿਰ ਸਹੀ, ਠੀਕ ਹੈ ਨਾ। ਇੱਦਾਂ ਕਰਕੇ ਅੱਲਾ ਪਾਕ ਹਰ ਕਿਸੇ ਨੂੰ ਰਿਜ਼ਲਟ ਦੇਵੇ ਆਪਣੇ ਘਰ 'ਚੋਂ, ਅੱਲਾ ਪਾਕ ਸਭ ਨੂੰ ਖੁਸ਼ ਰੱਖੇ। ਕਿ ਬਾਕੀ ਗੱਲ ਕਰਨ ਦਾ ਮਕਸਦ ਇਹ ਵੀ ਜਿਹੜੇ ਬੰਦੇ ਨੇ ਕਮੈਂਟ ਕਰਨਾ, ਉਹ ਬੰਦਾ ਉਹਦੇ ਕੋਲ ਡਾਕੂਮੈਂਟ, ID, ਕੰਪਨੀ ਦਾ ਟ੍ਰੇਡ ਲਾਇਸੈਂਸ ਅਤੇ ਕੰਪਨੀ ਦੀ ਇੰਸ਼ੋਰੈਂਸ, ਇਹ ਹੋਣੀ ਜ਼ਰੂਰੀ। ਇੰਸ਼ੋਰੈਂਸ ਚਲੋ ਕਰ ਲਾਂਗੇ, ਟ੍ਰੇਡ ਲਾਇਸੈਂਸ, ਉਸ ਤੋਂ ਬਾਅਦ ਸਟੇ ਹੁੰਦੀ ਹੈ, ਇੱਕ ID ਹੁੰਦੀ ਹੈ, ਇਹ 3 ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਫਿਰ ਬੰਦਾ ਅੱਗੇ ਪਾਸ ਬਣੇਗਾ। ਪਾਸ ਬਣ ਕੇ ਬੰਦਾ ਕੰਮ ਲੱਗੇਗਾ, 5 ਦਿਨ ਬਾਅਦ ਪੈਸੇ ਚਾਹੀਦੇ ਨੇ, 5 ਦਿਨ ਬਾਅਦ ਮਿਲਿਆ ਕਰਨਗੇ, 10 ਦਿਨ ਬਾਅਦ ਚਾਹੀਦੇ ਨੇ, 10 ਦਿਨ ਬਾਅਦ ਮਿਲਿਆ ਕਰਨਗੇ, 1 ਮਹੀਨੇ ਬਾਅਦ ਚਾਹੀਦੇ ਨੇ, 1 ਮਹੀਨੇ ਬਾਅਦ ਮਿਲਿਆ ਕਰਨਗੇ। 5 ਦਿਨ ਤੋਂ ਪਹਿਲੇ ਤੁਹਾਨੂੰ ਅਗਰ 1 ਦਿਹਾੜੀ ਲਾ ਕੇ ਤੁਹਾਨੂੰ ਖਰਚਾ ਵੀ ਚਾਹੀਦਾ, ਨੋ ਟੈਨਸ਼ਨ, ਇਨਸ਼ਾਅੱਲਾ ਮਿਲਿਆ ਕਰੇਗਾ। ਅਗਰ ਤੁਹਾਡੇ ਵਾਸਤੇ ਅਸੀਂ ਇਹ ਬੰਦੇ, ਮੈਂ ਇਹਦੇ 'ਚ ਮੇਰਾ ਕੋਈ ਲੈਣਾ ਦੇਣਾ ਨਹੀਂ, ਇਹ ਬੰਦਾ ਅੱਗੇ ਇੱਕ ਬਹੁਤ ਅੱਛਾ ਸਾਡਾ ਪਾਕਿਸਤਾਨੀ ਹੈ, ਠੀਕ ਹੈ, ਉਹਨੂੰ ਮੈਂ ਬੰਦੇ ਦਿੰਦਾ ਵਾਂ, ਉਹ ਆਪਣੇ ਬੰਦੇ ਕੰਮ 'ਤੇ ਅੱਗੇ ਲਾਉਂਦਾ ਵਾ, ਠੀਕ ਹੈ, ਉਹ ਆਪਣਾ ਕਿਸੇ ਟਾਈਮ ਵੀ ਬੰਦੇ ਨੂੰ ਖਰਚਾ ਪਾਣੀ ਚਾਹੀਦਾ ਉਹ ਬੰਦਾ ਹਾਜ਼ਰ ਕਰਦਾ, ਠੀਕ ਹੈ। ਅਤੇ ਇੱਦਾਂ ਦੇ ਬੰਦੇ ਵੀ ਦੁਨੀਆਂ 'ਤੇ ਪਾਏ ਜਾਂਦੇ, ਨਹੀਂ ਤਾਂ ਲੁੱਟਮਾਰ ਤਾਂ ਬਹੁਤ ਚੱਲਦੀ ਪਈ ਦੁਬਈ, ਤੁਹਾਨੂੰ ਪਤਾ ਹੀ ਹੈ, ਠੀਕ ਹੈ, ਅਤੇ ਅੱਲਾ ਪਾਕ ਇਹਨਾਂ ਲੁਟੇਰਿਆਂ ਤੋਂ ਬਚਾਵੇ, ਠੀਕ ਹੈ।
ਬਾਕੀ ਹੋ ਸਕੇ ਤਾਂ ਵੀਡੀਓ ਪੂਰੀ ਵੇਖਣੀ ਹੈ, ਪੂਰੀ ਵੇਖ ਕੇ ਸਾਡਾ ਸਮਾਈਲ ਵਲੌਗ ਯੂਟਿਊਬ ਚੈਨਲ ਇਹਨੂੰ ਸਬਸਕ੍ਰਾਈਬ ਕਰੋ, ਪਤਾ ਲੱਗੇ ਵੀ ਅੱਜ ਸਬਸਕ੍ਰਾਈਬ ਕੀਤਾ ਲੋਕਾਂ ਨੇ, ਠੀਕ ਹੈ। ਅਤੇ ਫੇਸਬੁੱਕ ਦਾ ਪੇਜ ਵੀ ਸਮਾਈਲ ਵਲੌਗ, ਉਹਨੂੰ ਫੋਲੋ ਕਰ ਲਓ ਅਤੇ ਆਪਣਾ ਨੰਬਰ ਇਹਦੇ ਵਿੱਚ ਮੈਨਸ਼ਨ ਕਰ ਦਿਓ, ਠੀਕ ਹੈ, ਕਮੈਂਟ ਦੇ ਵਿੱਚ, ਕਿਉਂਕਿ ਮੈਨੂੰ ਪਤਾ ਚੱਲ ਜਾਏਗਾ, ਮੈਂ ਉਸ ਬੰਦੇ ਨਾਲ ਰਾਬਤਾ ਕਰਕੇ ਡਨ ਕਰਕੇ ਫਿਰ ਉਸ ਬੰਦੇ ਨਾਲ ਟਾਈਮ ਬਣਾ ਲਾਂਗਾ 18 ਤਰੀਕ ਤੋਂ ਬਾਅਦ, ਯਾਨੀ ਇਦੋਂ ਦੂਸਰੇ ਤੀਸਰੇ ਦਿਨ ਬੰਦੇ ਚਾਹੀਦੇ ਆ। ਮੈਂ ਵੀਡੀਓ ਹੁਣ ਤਾਂ ਲਾ ਰਿਹਾ, ਚਲੋ ਬੰਦੇ ਕਨਫਰਮ ਹੋ ਜਾਣਗੇ, ਡਾਕੂਮੈਂਟ ਆ ਜਾਣਗੇ, ਉਹਨਾਂ ਦੇ ਪਾਸ ਬਣ ਜਾਣਗੇ, ਇਦੋਂ ਬਾਅਦ ਆਪਣਾ ਡਾਇਰੈਕਟ ਕੰਮ 'ਤੇ ਲੱਗ ਜਾਣਗੇ, ਠੀਕ ਹੈ। ਬਾਕੀ ਸਾਨੂੰ ਫੋਲੋ ਕਰਦੇ ਰਿਹਾ ਕਰੋ, ਠੀਕ ਹੈ। ਬਾਕੀ ਅੱਜ ਦੀਆਂ ਇਹ ਚੰਦ ਗੱਲਾਂ ਸੀ, ਹੋ ਸਕੇ ਚੈਨਲ ਲਾਈਕ ਕਰੋ, ਕੀਤਾ ਨਹੀਂ ਅਜੇ ਤੱਕ ਕਰ ਲਓ। ਅਤੇ ਬਾਕੀ ਸਲਾਮ ਅਲੈਕਮ, ਖੁਸ਼ ਰਹੋ, ਆਬਾਦ ਰਹੋ। ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਹਾਂ, ਵਲੌਗ ਕੀ ਛੋਟੀ ਜਿਹੀ ਇਨਫੋਰਮੇਸ਼ਨ ਸੀ ਤੁਹਾਨੂੰ ਦੱਸ ਦਿੱਤੀ ਹੈ। ਬਾਕੀ ਸਲਾਮ ਅਲੈਕਮ, ਖੁਸ਼ ਰਹੋ, ਆਬਾਦ ਰਹੋ।